हेलो गाइस, वेलकम बैक ऑन माय यूट्यूब चैनल अज असीं चले अपने नवे घर दीआं चाबियां लैण ते तुहानूं दिखावांगे कि साडा नवां घर किद्दां दा आ। इह ने मेरे नाल गिल साहब ते चलो असीं चलदे आं, तुहानूं दिखाउणे आ साडे नवे घर दा टूर कराउणे आ। बट अलग है थोड़ा जा, पर बहुत अच्छा है। यह छोटी छोटी पेंटिंग वगैरह सारा कुछ ये लगे हुआ है ना, तो यह बहुत वधिया लगता देखने भी, सोहना भी है, बड़ी अच्छी फीलिंग आती है। तो मेरा इतने आने तो बाद बहुत अच्छा जो एक्सपीरियंस रहा इस घर का आ कि मैंने बहुत ज़्यादा सोहना लग्या। तो यह है साडा छोटा जा किचन, सानू हर एक चीज एक तो मतलब ए टू जेड हर चीज अवेलेबल कराई गई है इस घर के, है ना। जिदा देखो टोस्ट मेकर हो गया है ना, कैटल होगी, ऐसे छोटे छोटे जे पॉट रखे हुए हैं, इन्होंने आप मतलब अपने चाह वगैरह या कॉफी वगैरह बनाने लिए है ना जड़िया चीज़ा अपने रख सकते हैं। ये इदा मैगनेट टाइप आ, बड़ा अच्छा लगे मैं ये दोनों चीज़ा इदा। इतने मतलब सिंक वगैरह लगे हुए हैं भांडे वगैरह साफ करने लिए। एंड ये है साडा चुल्हा देसी लाइक स्टाइलिश आ, मतलब ये चिमनी वगैरह लगी हुई है अभी थी। एंड ये सारे ड्रॉज वगैरह लगे, छोटी जी किचन आ, बट छोटी जी किचन के हर एक चीज अवेलेबल आ, एवरीथिंग ए टू जेड। ये ना ओवन आ, ये भी बड़ा स्टाइलिश आ, सारा कुछ ये ब्रांड न्यू ही लग्या हुआ, कुछ भी इदा का नहीं आ जिहड़ा कि वह हो गए। ये है डिश वॉशर, ये भी बड़ा वधिया लगे मैंने, क्योंकि सब तो वधिया चीज़ सानू होंगी क्योंकि डिश वॉशर ना अपना बहुत ज़्यादा टाइम बच जाता कि बार बार भांडे धो रखो है ना, ये कट्ठे रख दो तो वॉश हो जाते। ये देखो ड्रॉ दे सारा कुछ अवेलेबल आ, असी एक भी चीज़ मतलब अपने नाल नहीं लैके आ रहे, सारा कुछ सानू इत्थे प्रोवाइड किया जा रहा है, एवरीथिंग ए टू जैड। ये सारे जेडे मतलब क्रॉकरी वगैरह होंगी है वो यह भी ड्रॉज ने ए टू जैड मतलब चीज़ा दिखाई जीडिया आप किचन च यूज करते हैं। कई तो इदा दीजा ने जिड़िया सू यूज भी नहीं करनी आदि, बट सा एक्सपीरियंस होगा ना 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 यूज़ करा तो फिर पता लगेगा। देखो सू ए टू जैड मतलब क्रॉकरी भी दी आ जी असं यूज कर सकते हैं, मतलब सू बहरों परचेज कर जरूरत नहीं आ। बहुत अच्छी आ, बड़ी आ, मतलब सादा समान रखने लिए सानू इनफ आ। जूसर ब्रेड मेकिंग वाला जो भी आप ना टोस्टर वगैरह बनाने आ जो आप स्मूदीज वगैरह बनाने है ना वो होर भी जूसर दे सारे मतलब सारे इक्विपमेंट सानू इत्थे अवेलेबल ने है ना जिहड़े भी सानू किचन च चाहिए आ।
ਇਹ ਸਾਡੀ ਫ੍ਰਿਜ ਪੰਜਾਬੀ ਭਾਸ਼ਾ ਚ ਇਦਾਂ ਮਤਲਬ ਪਾਰਟਸ ਦੇ ਵਿੱਚ ਹਨਾ ਡਿਵਾਈਡ ਆ ਵੈਸੇ ਇੱਕੋ ਹੀ ਆ ਪਰ ਮਤਲਬ ਅਲੱਗ ਆਪਾਂ ਫਰੋਜ਼ਨ ਵਾਲੀਆਂ ਚੀਜ਼ਾਂ ਉਹਦੇ 'ਚ ਰੱਖ ਸਕਦੇ ਹਾਂ ਅਤੇ ਦੂਸਰੀਆਂ ਜਿਹੜੀਆਂ ਆਪਾਂ ਨੋਰਮਲ ਚੀਜ਼ਾਂ ਰੱਖਣੀਆਂ ਉੱਪਰ ਵਾਲੀ ਜਗ੍ਹਾ 'ਚ ਰੱਖ ਸਕਦੇ ਹਾਂ ਨਾ ਅਤੇ ਇਹ ਵਾਲਾ ਸਾਡਾ ਮਾਈਕ੍ਰੋਵੇਵ ਹਨਾ ਅਤੇ ਇਹ ਦੇਖੋ ਬਹੁਤ ਅੱਛੀ ਵਾਲ ਲੱਗੀ ਹੋਈ ਹੈ ਅਤੇ ਇੱਦਾਂ ਦਾ ਟੇਬਲ ਬਣਿਆ ਹੋਇਆ ਆ ਅਤੇ ਆਈ ਥਿੰਕ ਇਹ ਸਪੀਕਰਸ ਨੇ ਆਈ ਥਿੰਕ ਇਹ ਸਪੀਕਰ ਆ ਹਨਾ ਮਤਲਬ ਮਿਊਜ਼ਿਕ ਵਗੈਰਾ ਚਲਾਉਣ ਲਈ ਆ ਜੋ ਵੀ ਆ ਐਂਡ ਬੜਾ ਵਧੀਆ ਲੱਗਿਆ ਮੈਨੂੰ ਕਿਚਨ ਬਹੁਤ ਅੱਛਾ ਲੱਗਿਆ ਏ ਟੂ ਜੈਡ ਹਰ ਚੀਜ਼ ਆ ਹਨਾ ਅਤੇ ਹੀਟਰ ਵੀ ਹੈਗਾ ਏ ਸੀ ਵੀ ਆ ਮਤਲਬ ਹਨਾ ਡਿਊਲ ਜਿਹੜਾ ਇਨਵਰਟਰ ਟਾਈਪ ਹੁੰਦਾ ਨਾ ਉਹ ਸਾਰਾ ਕੁਛ ਹੈ ਇਹਦੇ 'ਚ ਹਨਾ ਅਤੇ ਵਧੀਆ ਇਹਨੂੰ ਕਦੋਂ ਵੀ ਆਪਣੇ ਟਾਈਮ ਟੈਂਪਰੇਚਰ ਸੈੱਟ ਕਰ ਸਕਦੇ ਹਾਂ ਆਪਾਂ ਚਲੋ ਆਪਾਂ ਚੱਲਦੇ ਹਾਂ ਰੂਮ ਦੇ ਵਿੱਚ ਇੱਦਾਂ ਛੋਟੀ ਜਿਹੀ ਗੈਲਰੀ ਆ ਇੱਥੇ ਵੀ ਛੋਟੀਆਂ ਛੋਟੀਆਂ ਵਾਲ 'ਤੇ ਪੇਂਟਿੰਗਸ ਵਗੈਰਾ ਲੱਗੀਆਂ ਹੋਈਆਂ ਨੇ ਹਨਾ ਇੱਦਾਂ ਇਹ ਆ ਫਸਟ ਬੈਡਰੂਮ ਅੱਛਾ ਲੱਗਿਆ ਅਤੇ ਦੋਨੋਂ ਸਾਈਡ 'ਤੇ ਹਨਾ ਇੱਦਾਂ ਲੈਂਪ ਵਗੈਰਾ ਲੱਗੇ ਹੋਏ ਨੇਗੇ ਅਤੇ ਇਹ ਡਰੋਅ ਵਗੈਰਾ ਦੋਨਾਂ ਸਾਈਡ ਨੇ ਡਰੋਅਰ ਜਿਹੜੇ ਹੈਗੇ ਨੇ ਅਤੇ ਸਾਨੂੰ ਬਸ ਇਹੀ ਪ੍ਰੋਬਲਮ ਸੀ ਹਮੇਸ਼ਾ ਸਾਡੇ ਪਿਛਲੇ ਘਰ 'ਚ ਵੀ ਸਾਡੇ ਕੋਲ ਇਨਫ ਸਪੇਸ ਨਹੀਂ ਸੀ ਹਨਾ ਹੁਣ ਸਾਡੇ ਕੋਲ ਵਧੀਆ ਸਪੇਸ ਆ ਐਂਡ ਤੁਸੀਂ ਯਕੀਨ ਨਹੀਂ ਮੰਨੋਗੇ ਸਾਰਾ ਕੁਛ ਸਾਨੂੰ ਵਿੱਚ ਹੀ ਮਿਲਿਆ ਸਾਡੇ ਘਰ ਦੇ ਅਸੀਂ ਇੱਥੇ ਕੁਛ ਵੀ ਨਹੀਂ ਲੈ ਕੇ ਆ ਰਹੇ ਲਾਈਕ ਇਹ ਫੁੱਲ ਡਰੋਅਰ ਜਿਹੜਾ ਐਡਾ ਵੱਡਾ ਹਨਾ ਇਹ ਵਾਲਾ ਵੀ ਐਵਰੀਥਿੰਗ ਬੜੀ ਅੱਛੀ ਸਪੇਸ ਆ ਇਹਦੇ ਵਿੱਚ ਹਨਾ ਵੀ ਕੁਛ ਵੀ ਚੀਜ਼ਾਂ ਰੱਖਣ ਨੂੰ ਐਂਡ ਮੈਨੂੰ ਮੇਰਾ ਮੇਕਅਪ ਰੱਖਣ ਲਈ ਤਾਂ ਬਹੁਤ ਜਗ੍ਹਾ ਮਿਲ ਗਈ ਆ ਇਹਦੇ 'ਚ ਬੈੱਡ ਸ਼ੀਟ ਵਗੈਰਾ ਬੈੱਡ ਦੇ ਉੱਪਰ ਜੋ ਵੀ ਆਉਣਾ ਇਹ ਸਾਰਾ ਕੁਛ ਅਵੇਲੇਬਲ ਕਰਾਇਆ ਅਸੀਂ ਕੁਛ ਵੀ ਨਹੀਂ ਲੈ ਕੇ ਆ ਰਹੇ ਇਹ ਆ ਸਾਡੀ ਕਵਰ ਇਹਦੇ ਵਿੱਚ ਬਹੁਤ ਐਦਾਂ ਵੱਡਾ ਜਿਹੜਾ ਮਿਰਰ ਲੱਗਿਆ ਹੋਇਆ ਹੁੰਦਾ ਜਿਹੜਾ ਮੈਨੂੰ ਬਹੁਤ ਪਸੰਦ ਆ ਅਤੇ ਇਹਦੇ ਵਿੱਚ ਦੇਖੋ ਹੈਂਗਰਸ ਵਗੈਰਾ ਜੋ ਵੀ ਆ ਇਹ ਸਪੇਸ ਬਹੁਤ ਅੱਛੀ ਆ ਕਿਉਂਕਿ ਛੋਟੀ ਜਿਹੀ ਵੀ ਇਹਨਾਂ ਦੀ ਜਗ੍ਹਾ ਵੀ ਘੱਟ ਰੁਕਦੀ ਆ ਅਤੇ ਚਲੋ ਹੁਣ ਆਪਾਂ ਚੱਲਦੇ ਹਾਂ ਨੈਕਸਟ ਬੈਡਰੂਮ ਵੱਲ ਇਹ ਹੈ ਨੈਕਸਟ ਬੈਡਰੂਮ ਥੋੜ੍ਹਾ ਜਿਹਾ ਹੀ ਫਰਕ ਹੈ ਜ਼ਿਆਦਾ ਫਰਕ ਨਹੀਂ ਰੂਮ ਦੇ ਵਿੱਚ ਹਨਾ ਅਤੇ ਵੀ ਪਰ ਇਹ ਇੱਦਾਂ ਵੀ ਇਹਦੇ 'ਚ ਸਿਰਫ ਇੱਕ ਹੀ ਟਾਈਪ ਜਗ੍ਹਾ 'ਤੇ ਮਤਲਬ ਡਰੋਅਰ ਇੱਕ ਸਾਈਡ 'ਤੇ ਇਸ ਸਾਈਡ ਨਹੀਂ ਹੈਗਾ ਗਾ ਬਟ ਬੈੱਡ ਸਾਈਜ਼ ਵਗੈਰਾ ਸਭ ਕੁਛ ਸੇਮ ਆ ਹਨਾ ਇੱਧਰ ਵੱਡੀ ਵਾਲ ਲੱਗੀ ਹੋਈ ਆ ਵੱਡੀ ਵਿੰਡੋ ਆ ਮਤਲਬ ਇੱਦਾਂ ਬਾਹਰ ਸਾਈਡ ਦੇਖਣ ਲਈ ਹਨਾ ਅਤੇ ਇੱਥੇ ਇੱਕ ਸੈਪਰੇਟ ਅਲੱਗ ਤੋਂ ਹੀਟਰ ਵੀ ਅਵੇਲੇਬਲ ਆ ਅਤੇ ਇੱਧਰ ਵੀ ਸੇਮ ਡਰੋਅਰ ਉੱਦਾਂ ਦੇ ਹੀ ਹੈਗਾ ਗਾ ਬਣਿਆ ਹੋਇਆ ਮਤਲਬ ਰੱਖਿਆ ਹੋਇਆ ਆ ਸੇਮ ਸੇਮ ਸਪੇਸ ਦਾ ਸੇਮ ਉੱਦਾਂ ਹੀ ਜਿੱਧਰ ਉੱਧਰ ਮਤਲਬ ਇੱਕ ਬਣੀ ਹੋਈ ਹੈਗੀ ਅਲਮੀਰਾ ਹੈ ਨਾ ਉੱਦਾਂ ਹੀ ਇੱਧਰ ਬਣੀ ਹੋਈ ਆ ਸੇਮ ਸਪੇਸ ਦੀ ਆ ਕੋਈ ਡਿਫਰੈਂਸ ਨਹੀਂ ਆ ਉਹਦੇ 'ਚ ਇਹ ਬੜਾ ਅੱਛਾ ਲੱਗਦਾ ਹੈ ਨਾ ਕਿ ਆਪਣੇ ਫੋਰਨ ਦੇ ਵਿੱਚ ਜਿੰਨੇ ਵੀ ਇੱਦਾਂ ਦੇ ਆਪਾਂ ਨੂੰ ਪੋਟ ਵਗੈਰਾ ਹੈ ਨਾ ਮਿਲ ਜਾਂਦੇ ਆ ਜਿਹੜੇ ਆਪਾਂ ਘਰ ਦੇ ਅੰਦਰ ਰੱਖ ਸਕਦੇ ਹਾਂ ਬੜੇ ਸੋਹਣੇ ਲੱਗਦੇ ਆ ਘਰ 'ਚ ਇਹ ਆ ਵਾਸ਼ਰੂਮ ਹੈ ਨਾ ਵਾਸ਼ਰੂਮ ਵੀ ਬਹੁਤ ਵਧੀਆ ਆ ਮਤਲਬ ਪੂਰੀ ਅੱਛੀ ਸਪੇਸ ਮਿਲੀ ਹੋਈ ਆ ਇੱਥੇ ਕਿੱਦਾਂ ਦੀ ਕਬਰਸ ਰੱਖੀ ਹੋਈ ਹੈਗੀ ਮਤਲਬ ਬਣੀ ਹੋਈ ਆ ਜਿਹਦੇ ਵਿੱਚ ਆਪਾਂ ਸਾਰਾ ਕੁਛ ਰੱਖ ਸਕਦੇ ਹਾਂ ਪ੍ਰੈਸ ਵਗੈਰਾ ਲਾਂਡਰੀ ਵਗੈਰਾ ਜੋ ਵੀ ਹੈ ਨਾ ਟਾਲ ਵਗੈਰਾ ਇਹ ਸਾਰਾ ਕੁਛ ਏ ਟੂ ਜੈਡ ਹੈ ਨਾ ਇੱਥੇ ਮਿਲ ਜਾਂਦਾ ਅਤੇ ਇੱਥੇ ਜਿਹੜਾ ਅੱਛਾ ਜੀ ਵੈਕਿਊਮ ਕਲੀਨਰ ਕੁਛ ਵੀ ਵਾਸ਼ ਕਰਨਾ ਹੋਵੇ ਛੋਟੀ ਮੋਟੀ ਚੀਜ਼ ਐਂਡ ਇਹ ਇੱਦਾਂ ਬਕਿਟਸ ਇਹ ਇਹ ਬੜਾ ਸੋਹਣਾ ਲੱਗਦਾ ਮੈਨੂੰ ਵੀ ਬੜਾ ਸਟਾਈਲਿਸ਼ ਜਿਹਾ ਹਨਾ ਬਲੈਕ ਵਗੈਰਾ ਐਡੀਟਿੰਗ ਵਗੈਰਾ ਹੈਗੀ ਇਹਦੇ 'ਚ ਇਹ ਵੀ ਕਾਫੀ ਸਪੇਸ ਹੈ ਇੱਦਾਂ ਇੱਦਾਂ ਟੋਇਲਟ ਵਗੈਰਾ ਆਹ ਹੈ ਨਾ ਜਗ੍ਹਾ ਰੱਖੀ ਹੋਈ ਹੈ ਬੜੀ ਵਧੀਆ ਲੱਗਦੀ ਹੈ ਮੈਨੂੰ ਇਹ ਵੀ ਐਂਡ ਇਹ ਆ ਵਾਸ਼ਰੂਮ ਫੁੱਲ ਸ਼ਾਵਰ ਏਰੀਆ ਇਹ ਇੱਦਾਂ ਹੈ ਨਾ ਆਪਾਂ ਲਾਂਡਰੀ ਦੇ ਵਿੱਚੋਂ ਇੱਦਾਂ ਬਾਹਰ ਜਾਂਦੇ ਹਾਂ ਅਤੇ ਇੱਧਰ ਏਰੀਆ ਬਣਿਆ ਹੋਇਆ ਵਾ ਸਾਡਾ ਆਊਟਡੋਰ ਹੈ ਨਾ ਇੱਥੇ ਇੱਕ ਸਟ੍ਰੀਪ ਆਊਟ ਮਤਲਬ ਇੱਦਾਂ ਯੂਨਿਟ ਦੀ ਬਣੀ ਹੋਈ ਆ ਬੜਾ ਸੋਹਣਾ ਰੂਮ ਆ ਜੀ ਅਤੇ ਇਹ ਆ ਬਾਰਬੀਕਿਊ ਸਾਨੂੰ ਹਜੇ ਅਸੀਂ ਯੂਜ਼ ਨਹੀਂ ਕੀਤਾ ਹਜੇ ਅਸੀਂ ਨਵੇਂ ਨਵੇਂ ਆਏ ਹਾਂ ਅਤੇ ਜਸ ਅਸੀਂ ਵੀ ਨਾਲ ਨਾਲ ਦੇਖ ਰਹੇ ਹਾਂ ਅਤੇ ਬੜਾ ਵਧੀਆ ਬਣਿਆ ਹੋਇਆ ਵੀ ਅਤੇ ਵਾਰਮ ਜੀ ਲੁੱਕ ਆ ਇਹਦੇ ਵਿੱਚ ਅੰਦਰ ਵੀ ਹੈ ਨਾ ਇੱਦਾਂ
ਲਾਈਟਿੰਗ ਵਗੈਰਾ ਬੜੀਆਂ ਅੱਛੀਆਂ ਨੇ, ਟੇਬਲ ਚੇਅਰਸ ਵਗੈਰਾ, ਅਤੇ ਹੀਟਰ ਇੱਥੇ ਵੀ ਅਵੇਲੇਬਲ ਆ, ਅਤੇ ਸੋਹਣਾ ਬਣਾਇਆ ਹੋਇਆ ਵੀ, ਮਤਲਬ ਜੇ ਕਿਸੇ ਵਿਜ਼ਿਟਰ ਨੇ ਜਾਂ ਸਾਡੇ ਫਰੈਂਡ ਨੇ ਆਉਣਾ ਤਾਂ ਉਹਨਾਂ ਲਈ ਵਧੀਆ ਰਹੇਗਾ ਇਹ ਵੀ। ਸਰਦੀਆਂ ਤਾਂ ਹੁਣ ਜਾਣ ਵਾਲੀਆਂ ਨੇ, ਵੈਸੇ ਦੋ ਚੇਅਰਸ ਰੱਖੀਆਂ ਨੇ ਇੱਥੇ ਵਧੀਆ ਧੁੱਪ ਸੇਕਣ ਲਈ, ਇਹ ਵੀ ਬਹੁਤ ਅੱਛੀ ਲੱਗੀਆਂ ਦੋ ਚੇਅਰਸ ਦੇ ਨਾਲ। ਅਤੇ ਐਂਡ ਇਹ ਆ ਗਰਾਸ, ਇਹ ਵੀ ਬੜੀ ਵਧੀਆ ਸਾਈਡ 'ਤੇ ਕਾਫੀ ਅੱਛਾ ਸਮਾਨ ਰੱਖਿਆ ਜਾ ਸਕਦਾ ਆਪਣਾ, ਹੈ ਨਾ, ਕੋਈ ਵੀ ਮਤਲਬ ਫਾਲਤੂ ਵਗੈਰਾ ਜੋ ਵੀ ਲਗੇਜ ਵਗੈਰਾ ਰੱਖ ਸਕਦੇ ਹਾਂ, ਹੈ ਨਾ। ਅਤੇ ਬੜੀ ਸੋਹਣੀ ਬਣੀ ਹੋਈ ਹੈ ਇਹ ਵੀ, ਜਗ੍ਹਾ ਕਾਫੀ ਟੂਰੀ ਵੀ ਆ, ਹੈ ਨਾ, ਅਤੇ ਉਹਦੇ ਬੈਕ ਸਾਈਡ ਵੀ ਜਗ੍ਹਾ ਹੈਗੀ ਆ, ਇੱਧਰ ਵੀ ਹੈ, ਇੱਧਰ ਦੀ ਅਸੀਂ ਬਾਹਰ ਜਾ ਸਕਦੇ ਹਾਂ। ਅੱਗੇ ਸਾਡੀ ਇੱਥੇ ਪਾਰਕਿੰਗ ਆ, ਮਤਲਬ ਘਰ ਦੇ ਬਾਹਰ। ਅਤੇ ਹੋਪ ਸੋ ਗਾਈਸ ਤੁਹਾਨੂੰ ਸਾਡਾ ਘਰ ਵਧੀਆ ਲੱਗਿਆ ਹੋਏਗਾ, ਅਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ ਇੱਕ ਨਵੀਂ ਵੀਡੀਓ ਲੈ ਕੇ। ਤਦ ਤੱਕ ਕੇ ਲਈ ਬਾਏ, ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤਦ ਤੱਕ ਮਿਲਦੇ ਹਾਂ, ਬਾਏ ਗਾਈਸ।